ਤਰੀਕ ਨੂੰ ਰੌਣਕਾਂ ਜਿਹੜੀ ਉੱਥੇ ਲੱਗਣਗੀਆਂ ਜਾਂ ADNC ਗਰੁੱਪ ਰੋੜੀਆਂ ਦੀਆਂ ਗੱਲਾਂ ਹੋਣ ਲੱਗੀਆਂ ਮੇਰੇ ਮਿੱਤਰੋ ਐਨ ਉਸ ਦੇ ਮੈਦਾਨ ਵਿੱਚ ਦਾ ਮੁਕਾਬਲਾ ਸ਼ੁਰੂ ਹੋ ਚੁੱਕਿਆ ਹੈ ਆਹ ਮੇਰੇ ਕੋਲ ADNC ਗਰੁੱਪ ਰਤੀਆ ਅਯੰਸ਼ੀ ਰਤਨ ਸੰਧੂ ਅਮਨ ਸੰਧੂ ਦੇ ਨਾਲ ਪ੍ਰਿੰਸ ਦੀ ਬਤੇਕਾ ਆਹ ਸਾਹਮਣੇ ਕਹਿੰਦੇ ਡਾਕਟਰ ਰੌਕੀ ਡਾਕਟਰ ਦੇਖਣਾ ਵਾਲੇ ਸਾਡੇ ਵੀਰ ਜਲੰਧਰ ਦੀ ਹੋਣੀ ਬੜੇ ਮਾਣ ਕਰਦੇ ਨੇ ਪ੍ਰਿੰਸ ਹੋਣਾ ਤੇ ਸਾਹਮਣੇ ਦੇਖੀਏ ਕਿਹਾ ਇਹਨਾਂ ਨੇ ਨਾ ਤੇਰੇ ਕੋਲ ਵੀ ਸਾਹਮਣੇ ਦੇ ਨਾਲ ਤਲੀਆਂ ਦਾ ਪੁੱਠਾ ਜਿਹੜਾ ਜੀ ਚੰਗੀ ਤਰ੍ਹਾਂ ਲਵਾਉਂਗੇ ਇਸ ਵਾਰੀ ਭਾਈ ਕਿੱਥੇ ਆ ਬੜੇ ਜਦੋਂ ਦੇਖੋ ਇੱਕ ਮਿੰਟ ਵਿੱਚ ਕਿੰਨੀ ਪਾਣੀ ਦੇ ਸਪਰੇ